ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਲੋਕਾਂ ਨੂੰ ਮਹਿੰਗਾਈ ਦੇ ਕਰਾਰੇ ਝਟਕੇ ਲੱਗਣੇ ਸ਼ੁਰੂ ਹੋ ਗਏ ਨੇ। ਦੱਸ ਦਈਏ ਕਿ ਦੁੱਧ ਦੀਆਂ ਕੀਮਤਾਂ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਸੜਕਾਂ ਦੇ ਉੱਤੇ ਵੀ ਸਫ਼ਰ ਮਹਿੰਗਾ ਹੋ ਗਿਆ, ਤਾਂ ਸਫ਼ਰ ਦੇ ਲਈ ਹੁਣ ਤੁਹਾਨੂੰ ਵੱਧ ਪੈਸੇ ਚੁਕਾਉਣੇ ਪੈਣਗੇ ਕਿਉਂਕਿ ਟੋਲ ਰੇਟਾਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਵਹੀਕਲਾਂ ਦੇ ਟੈਕਸ 'ਚ 10 ਰੁਪਏ ਦਾ ਵਾਧਾ ਕੀਤਾ ਗਿਆ। ਹੈਵੀ ਗੱਡੀ ਦਾ ਜੋ ਟੈਕਸ ਹੈ ਉਹ 110 ਰੁਪਏ ਤੋਂ 165 ਰੁਪਏ ਕਰ ਦਿੱਤਾ ਗਿਆ, ਜਿਸ ਦਾ ਕਿ ਹੁਣ ਸਿੱਧਾ ਹੀ ਅਸਰ ਟਰਾਂਸਪੋਰਟਰਾਂ ਦੇ ਉੱਤੇ ਵੱਧ ਪਵੇਗਾ। ਹਾਲਾਂਕਿ ਇਸ ਦੇ ਨਾਲ ਹੀ ਆਮ ਲੋਕਾਂ ਦੀ ਜੇਬ ਦੇ ਉੱਤੇ ਵੀ ਇਸ ਦਾ ਅਸਰ ਜ਼ਰੂਰ ਜਾਵੇਗਾ ਕਿਉਂਕਿ ਟਰਾਂਸਪੋਰਟ ਦੀਆਂ ਗੱਡੀਆਂ ਹੁਣ ਮਹਿੰਗੀਆਂ ਹੋ ਜਾਣਗੀਆਂ। ਸਫ਼ਰ ਕਰਨ ਦੇ ਵਿੱਚ ਵੀ, ਚਾਹੇ ਕੋਈ ਸਮਾਨ ਇੱਥੋਂ ਦੀ ਉੱਥੇ ਭੇਜਣਾ ਤਾਂ ਉਸ ਦੇ ਵਿੱਚ ਵੀ, ਤਾਂ ਮਿੰਨੀ ਬੱਸ ਜਾਂ ਗੁੱਡਸ ਵਹੀਕਲ ਦਾ ਟੈਕਸ ਵੀ ਵਧਾਇਆ ਗਿਆ। ਕਾਰ ਅਤੇ ਜੀਪ ਦਾ ਜੋ ਟੈਕਸ ਹੈ ਅਪ ਡਾਊਨ ਦਾ ਉਹ 100 ਰੁਪਏ ਹੀ ਰਹੇਗਾ, ਯਾਨੀ ਕਿ ਇਸ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਪਰ ਜਿਹੜੀ ਵੱਡੀ ਗੱਡੀਆਂ ਨੇ, ਹੈਵੀ ਗੱਡੀਆਂ ਨੇ, ਗੁੜਸ ਦੀਆਂ ਗੱਡੀਆਂ ਨੇ, ਉਹਨਾਂ ਦੇ ਵਿੱਚ ਰੇਟ ਦਾ ਜੋ ਇਜ਼ਾਫਾ ਉਹ ਜ਼ਰੂਰ ਕੀਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਟਰੱਕਾਂ ਅਤੇ ਬੱਸਾਂ ਦਾ ਰੇਟ 225 ਤੋਂ ਹੁਣ 340 ਰੁਪਏ ਹੋ ਗਿਆ, ਯਾਨੀ ਕਿ ਬੱਸਾਂ ਦੇ ਕਿਰਾਏ ਦੇ ਵਿੱਚ ਵੀ ਵਾਧਾ ਹੋਵੇਗਾ। 3XL ਕਮਰਸ਼ੀਅਲ ਗੱਡੀਆਂ ਜੋ ਨੇ ਉਹਨਾਂ ਦਾ 250 ਤੋਂ 370 ਰੁਪਏ ਦੋਵਾਂ ਪਾਸਿਆਂ ਦਾ ਕਰ ਦਿੱਤਾ ਗਿਆ। ਹੈਵੀ ਕੰਸਟਰਕਸ਼ਨ ਮਸ਼ੀਨਰੀ ਦਾ ਵੀ 535 ਰੁਪਏ ਕਰ ਦਿੱਤਾ ਗਿਆ ਅਪ ਐਂਡ ਡਾਊਨ ਦਾ, ਅਤੇ ਓਵਰ ਸਾਈਜ਼ ਦਾ ਇੱਕ ਪਾਸੇ ਦਾ 435 ਅਤੇ ਦੋਵੇਂ ਪਾਸਿਆਂ ਦਾ 650 ਕੀਤਾ ਗਿਆ। ਹਾਲਾਂਕਿ ਪਾਸ ਦੇ ਵਿੱਚ ਵੀ 10 ਰੁਪਏ ਦਾ ਵਾਧਾ ਕੀਤਾ ਗਿਆ। ਤਾਂ ਦੱਸ ਦਈਏ ਕਿ ਜੋ ਅਥੋਰਿਟੀ ਹੈ, ਟੈਕਸ ਅਥੋਰਿਟੀ, ਟੋਲ ਟੈਕਸ ਅਥੋਰਿਟੀ, ਉਹਨਾਂ ਦੇ ਵੱਲੋਂ ਇਹਨਾਂ ਰੇਟਾਂ ਦਾ ਵਾਧਾ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਸੜਕਾਂ ਦੇ ਉੱਤੇ ਸਫ਼ਰ ਮਹਿੰਗਾ ਹੋ ਜਾਵੇਗਾ। ਹਾਲਾਂਕਿ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ ਇਸ ਸਮੇਂ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਤਾਂ ਉੱਥੋਂ ਨਿਕਲਣ ਵਾਲੇ ਲੋਕਾਂ ਨੂੰ ਹੁਣ ਆਪਣੀ ਜੇਬ ਦੇ ਵਿੱਚ ਪੈਸੇ ਵੱਧ ਪਾਉਣੇ ਪੈਣਗੇ ਕਿਉਂਕਿ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਸਭ ਤੋਂ ਵੱਧ ਰੇਟ ਦਰਜ ਕੀਤੇ ਜਾਂਦੇ ਨੇ, ਅਤੇ ਹੁਣ ਇਸ ਦੇ ਨਾਲ ਹੀ ਬਾਕੀ ਦੇ ਟੋਲ ਪਲਾਜ਼ਿਆਂ ਦਾ ਰੇਟ ਵੀ ਵਧਾ ਦਿੱਤਾ ਗਿਆ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਜੋ ਟਰੱਕਾਂ ਅਤੇ ਬੱਸਾਂ ਦਾ ਰੇਟ ਹੈ ਉਹ 225 ਤੋਂ 340 ਹੋ ਗਿਆ। ਹਾਲਾਂਕਿ ਮਿੰਨੀ ਬੱਸ ਜਾਂ ਫਿਰ ਗੁੜਸ ਵਹੀਕਲ ਟੈਕਸ ਹੈ ਉਹਨਾਂ ਦੇ ਵੀ ਰੇਟਾਂ 'ਚ ਵਾਧਾ ਕੀਤਾ ਗਿਆ। ਪਰ ਦੱਸ ਦਈਏ ਕਿ ਜੋ ਕਾਰ ਅਤੇ ਜੀਪ ਹੈ ਉਹਨਾਂ ਦਾ ਅਪ ਐਂਡ ਡਾਊਨ ਦਾ 100 ਰੁਪਏ ਹੀ ਰਹੇਗਾ, ਯਾਨੀ ਕਿ ਉਸ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। 3XL ਕਮਰਸ਼ੀਅਲ ਗੱਡੀਆਂ ਦਾ ਜੋ ਰੇਟ ਹੈ ਉਹ 250 ਤੋਂ 370 ਦੋਵਾਂ ਪਾਸਿਆਂ ਦਾ ਕਰ ਦਿੱਤਾ, ਅਤੇ ਹੈਵੀ ਕੰਸਟਰਕਸ਼ਨ ਮਸ਼ੀਨਰੀ ਦਾ ਵੀ 535 ਰੁਪਏ ਰੇਟ ਕਰ ਦਿੱਤਾ। ਤਾਂ ਦੱਸ ਦਈਏ ਕਿ ਇਸ ਦੇ ਵਿੱਚ ਅਪ ਐਂਡ ਡਾਊਨ ਦੋਨੋਂ ਹੀ ਸ਼ਾਮਿਲ ਨੇ, ਅਤੇ ਓਵਰ ਸਾਈਜ਼ ਦਾ ਇੱਕ ਪਾਸਾ ਜੋ ਹੈ 435 ਅਤੇ ਦੋਵਾਂ ਪਾਸਿਆਂ ਦਾ 650 ਰੁਪਏ ਰੇਟ ਤੈਅ ਕਰ ਦਿੱਤਾ ਗਿਆ। ਤਾਂ ਇਸ ਦਾ ਹੁਣ ਸਿੱਧਾ ਅਸਰ ਜ਼ਿਆਦਾਤਰ ਟਰਾਂਸਪੋਰਟਰਾਂ ਦੀ ਜੇਬ 'ਤੇ ਪਵੇਗਾ। ਬੱਸਾਂ ਦਾ ਜੇ ਕਿਰਾਇਆ ਵੱਧਦਾ, ਟੈਕਸ ਵੱਧਦਾ, ਤਾਂ ਨਾਲ ਦੀ ਨਾਲ ਹੁਣ ਇਸ ਦਾ ਅਸਰ ਆਮ ਲੋਕਾਂ ਦੇ ਉੱਤੇ ਜ਼ਰੂਰ ਜਾਵੇਗਾ। ਦੱਸ ਦਈਏ ਕਿ ਅੱਜ ਸਵੇਰੇ ਹੀ ਅਮੂਲ ਦੇ ਵੱਲੋਂ ਵੀ ਆਪਣੇ ਦੁੱਧ ਦੇ ਰੇਟ ਵਿੱਚ ਵਾਧਾ ਕੀਤਾ ਗਿਆ। ਜੋ ਗੋਲਡ ਦਾ ਦੁੱਧ ਸੀ ਅਮੂਲ ਦਾ, ਉਸ ਦੇ ਵਿੱਚ 2 ਰੁਪਏ ਦਾ ਵਾਧਾ, ਅਤੇ ਟੀ ਦੇ ਦੁੱਧ ਦੇ ਵਿੱਚ ਵੀ 2 ਰੁਪਏ ਦਾ ਵਾਧਾ ਕੀਤਾ ਗਿਆ, ਯਾਨੀ ਕਿ ਗੋਲਡ ਦਾ ਦੁੱਧ ਹੁਣ 66 ਰੁਪਏ ਹੋ ਜਾਵੇਗਾ, ਅਤੇ ਜੋ ਟੀ ਵਾਲਾ ਦੁੱਧ ਸੀ ਉਹ 64 ਰੁਪਏ ਹੋ ਜਾਵੇਗਾ। ਤਾਂ 2 ਰੁਪਏ ਪ੍ਰਤੀ ਲੀਟਰ ਦੁੱਧ ਦੀਆਂ ਕੀਮਤਾਂ ਵਧੀਆਂ ਨੇ, ਅਤੇ ਉੱਧਰ ਦੂਜੇ ਪਾਸੇ ਹੁਣ ਹਾਈਵੇ ਅਥਾਰਟੀ ਦੇ ਵੱਲੋਂ ਵੀ ਇਸ ਨੂੰ ਹੁਣ ਵਧਾ ਦਿੱਤਾ ਗਿਆ। ਜੋ ਟੋਲ ਟੈਕਸ ਨੇ ਉਸ ਦੇ ਵਿੱਚ ਵਾਧਾ ਕੀਤਾ ਗਿਆ।